जी वेलकम बैक टू द चैनल द हर्बल अर्थ। मैं डाइटिशियन चेतना, तो अज आप डॉक्टर अमर सिंह आजाद जी के नाल जुड़े हैं पटियाला तो। डॉक्टर अमर सिंह आजाद जी वेलकम। सत श्री अकाल जी सर जी। अज आप बहुत ही इंपॉर्टेंट कुछ जड़े सवाल है जे कि बहुत ही जनरली होंगे है, सानू कई पता भी है लेकिन फिर भी आप प्रॉपर फॉलो नहीं कर पाते, तो डॉक्टर अमर सिंह आजाद जी सानू गाइड करेंगे। कुछ जो क्वेश्चन है जो अजक प्रॉब्लम्स ना रिलेटिड है, बहुत सारिया चीज़ा थानू पता ही है लेकिन प्रॉपर गाइडेंस और एक रूल बनाना जिंदगी बहुत जरूरी है। तो आप डॉक्टर साहब का वेलकम करते हैं। तो जिमें डॉक्टर साहब, बच्चों अजकल की जी इन्फेक्शन बहुत वध रही है, अजकल के मौसम के हिसाब न भी जो देखा जाए तो जिमें उन्होंने पेट च इन्फेक्शन हो जाती है या फ्लू वर्गिया जड़िया प्रॉब्लम्स है वधी जा रही है। 10 दिन तो बाद फिर फीवर चढ़ जाता, हफ्ते बाद फिर फीवर चढ़ जाता कुछ इन्फेक्शन, इन्हों जे सुझाव तुम पेरेंट्स को की दोगे कि किस हिसाब न उन्होंने डाइट बनाई जाए कि बच्चे जोड़े आ स्कूल भी जाते हैं कि रेगुलर वो मतलब इस चीज़ को मेनटेन रख सकन तो इन्फेक्शन तो बचन। ये बहुत वधिया सवाल तुम पूछा क्योंकि ये बट पिछले कुछ मैं पीडियाट्रिक्स एम डी की थी, तो मैं 1975 इदा नहीं सीगा कि बच्चे रोज़ रोज़ बीमार हो जाए जी। ये पिछले कोई 20 साल तो यह जो वर्तारा वापर रहा है कि बच्चे बार बार इन्फेक्शन गुजर हो जाती है जी। इन्फेक्शन बच्चे दो ही तरह की होंगे, ज़्यादा ज़्यादा पेट की होंगे ने जह प्रणाली की होंगे ने जी। सह प्रणाली ज़्यादा वायरल इन्फेक्शन ने, तो पिछले 2 सालों तक जो संताप बनाया हुआ वायरल सारे देखे ही है कि होया जी। हालांकि बच्चे बहुत इनवॉल्व नहीं सी, बच्चे सेफ रहे हैं, तो जो पेट की तकलीफ होनी जी है वो काफ़ी बच्चे कॉमन होंगी है। ये जो मैं लगता कि एक तो ओवरऑल बच्चों की जी इम्यूनिटी है वो लो जिलो चली गई है, बच्चे बार बार जोड़े ने बीमार इस करके हो रहे हैं कि उनकी इम्यूनिटी घट गई है बहुत ज़्यादा जी। हम इम्यूनिटी घटने के जो कारण ने कुछ तो जनरल है कि सा हवा पानी मिट्टी जोड़े ने नहीं वजी है जहर भरे हुए हैं, फूड साड़ा जो भी जहर भरे हुआ है, ये कारण तो सारे वास्ते ही है जी। बच्चों मैं समझा कि बहुत व्डे 2-3 कारण ने, एक कारण है दुध जी। जो दुध असं बच्चों साढ़े मन च एक प्रभाव बना गया, तो दुध तो बिना बच्चे नहीं पढ़ सकते, बड़ा ही गलत प्रभाव पड़ा हुआ है, तो बहुत ही ये पिछले कोई भी वैज्ञानिक दलील नहीं है। माँ के दुध तो अलावा दूसरा उपरा दुध पिलाना बच्चे लिए बिल्कुल अननेचुरल है जी। क्योंकि जब तक माँ का दुध छुटता तद तक बच्चे के अंदर वो दुध में हजम करने का टाइम भी लगभग खत्म हो जाता है, तो 1.5 साल तक 2 साल तक भी माँ का दुध पिया सकते हैं। अपना माँ का दुध बच्चे लिए वरदान है लेकिन उपरा दुध बच्चे लिए श्राप है, तो असं देखा कि मोमेंट तुम दुध छुड़ा दो बच्चे बीमार होना बंद हो जाते हैं। तो इस करके मेरी सारे पेरेंट्स को बेनती है कि बच्चों को असं उपरे दुध से ना रखिए। पहली गल तो उपरा दुध वैसे भी अच्छा नहीं है जी। जो प्योर होवे भी तो इवन जो प्योर भी होवे तो भी वो दुध कोई अच्छी खुराक नहीं है जी। जो प्योर दुध किसी को घर का तो दही असी फिर भी अच्छी खुराक है, जो दही लस्सी की शक्ल चाहे दुध करिए बच्चों को यही आदत पाइए कि दही दी बड़ी चीज़ा जानी कि दही लस्सी मक्खन से घी ये चीज़ा अच्छिया ने फिर भी, लेकिन दुध वाली चाह मिठाइया तो पनीर ये अपना अवॉइड करिए। लेकिन साड़ी जी त्रासदी बनी पी है इस वे कि दुध मिलता ही नहीं है चंगा दुद्ध, ईवन असं कहने के वेरका दुध फलाने कंपनी का दुध फलाने कंपनी का दुध, तो जो आप पता आप पिंड रहने जो दुध पेंदे हैं वेरका या किसी होर कि देने, तो इस करके दुध जो है दूजी खास करके जो अंग्रेजी गावं का दुध है बिल्कुल पीने के काबिल नहीं है, देसी गावं किसी को है नहीं है। इस करके आप जो मतलब नटशेल देखिए दुध बंद ही कर देना चाहिए बच्चों का। दूजी गल जो बच्चे इंडस्ट्रियल फूड्स खाते हैं, डिब्बा बंद पैकेट बंद फूड्स ने जो अंदर कुछ फास्ट फूड्स ने, यह भी बहुत गंदा वर्तारा से पा रहा, और मैं देखता कि चंगे पढ़िया लिखिया फैमिली के अंदर भी तुम जो कुछ ऑफर करते हैं उस प्रे च रख के कल ही बड़े बहुत ही जी है मतलब बहुत संपन्न फैमिली से गया सी तो उन्होंने जो 6-7 कॉलियां रखी सी 6-7 जगिया वो फूड के नाते धोखा से कुछ नमकीन है कुछ जो है कोल्ड ड्रिंक है कोई कुछ है कुछ यह कुछ अपने भांत भांत चीज़ा फ्राइड है,
ਤਾਂ ਇਹਨੇ ਜਿਹੜਾ ਅਸੀਂ ਵਰਤਾਰਾ ਬਣਾ ਲਿਆ ਨਾ ਭਾਂਤ ਭਾਂਤ ਦੀ ਵਰਾਇਟੀ ਜੀ ਰੱਖਣ ਦਾ ਅਤੇ ਉਹਦੇ ਨਾਲ ਟੌਰ ਬਣਾਉਣੀ ਕਿ ਕੋਈ ਇੰਨੀ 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 ਤਰ੍ਹਾਂ ਦੀਆਂ ਚੀਜ਼ਾਂ ਅਸੀਂ ਰੱਖੀਆਂ ਕਿਸੇ ਬੰਦੇ ਦੇ ਪਰਾਹੁਣੇ ਦੇ ਸਾਹਮਣੇ ਉਹ ਸਾਰੀਆਂ ਸਾਰੀਆਂ ਕਿਤੇ ਨਾ ਕਿਤੇ ਉਹ ਟਰੈਸ਼ ਹੁੰਦੀਆਂ ਨੇ ਸਾਰੀਆਂ ਸਾਰੀਆਂ ਕਿਤੇ ਨਾ ਕੂੜਾ ਕਰਕਟ ਨੇ ਅਤੇ ਬਿਮਾਰ ਕਰ ਰਹੇ ਜੀ। ਇਸ ਕਰਕੇ ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦਾ ਕਿ ਦੁੱਧ ਪਿਆਉਣਾ ਬੰਦ ਕਰ ਦਈਏ ਆਪਾਂ ਜੀ। ਕਣਕ ਵੀ ਜਿਹੜੀ ਸਾਨੂੰ ਬਿਮਾਰ ਕਰ ਰਹੀ ਹੈ, ਕਣਕ ਦੀ ਥਾਂ 'ਤੇ ਆਪਾਂ ਮਿਲਟਸ ਦਾ ਵਰਤਾਰਾ ਸ਼ੁਰੂ ਕਰੀਏ। ਮਿਲਟਸ ਬਹੁਤ ਹੀ ਹੈਲਦੀ ਗ੍ਰੇਨਸ ਨੇ ਔਰ ਦੁੱਧ ਕਣਕ ਦੁੱਧ ਨੂੰ ਕਣਕ ਨੂੰ ਅਤੇ ਚਿੱਟੇ ਚੌਲਾਂ ਨੂੰ ਛੱਡ ਕੇ ਬਾਕੀ ਅਨਾਜ ਕੋਈ ਵੀ ਖਾ ਸਕਦੇ ਆਪਾਂ। ਸਾਡੇ ਕੋਲ 12-13 ਹੋਰ ਅਨਾਜ ਨੇ, 5 ਜਿਹੜੇ ਨੇ ਇਹ ਸਿਰਦਾਨੀਆਂ ਵਾਲੇ ਮਿਲਟਸ ਨੇ ਅਤੇ 6-7 ਹੋਰ ਹੈਗੇ ਨੇ, ਉਹ ਆਪਾਂ ਖਾ ਸਕਦੇ ਹਾਂ ਕਿਸੇ ਨਾ ਕਿਸੇ ਸ਼ਕਲ 'ਚ। ਲੇਕਿਨ ਵੀ ਕਣਕ ਅਤੇ ਚੌਲ ਜਿਹੜੇ ਚਿੱਟੇ ਚੌਲ ਨੇ ਆਪਾਂ ਅਵੋਇਡ ਕਰੀਏ ਅਤੇ ਦੁੱਧ ਅਵੋਇਡ ਕਰੀਏ ਅਤੇ ਫਾਸਟ ਫੂਡ ਜਿਹੜੇ ਇੰਡਸਟਰੀ ਫੂਡ ਨੇ ਅਵੋਇਡ ਕਰੀਏ। ਅਤੇ ਸਰ ਜਿਵੇਂ ਬੱਚਿਆਂ ਨੂੰ ਮਤਲਬ ਸਮਝਾਉਣਾ ਔਖਾ ਹੁੰਦਾ ਉਹਨਾਂ ਦੀ ਡਾਇਟ ਜਿਹੜੀ ਚੇਂਜ ਕਰਨੀ, ਕਿਸ ਤਰੀਕੇ ਨਾਲ ਅਡਲਟਸ ਹੈਗੇ ਆਪਾਂ ਉਹਨਾਂ ਨੂੰ ਦੱਸ ਸਕਦੇ, ਉਹਨਾਂ ਦਾ ਇੱਕ ਡਾਇਟ ਸ਼ਡਿਊਲ ਬਣਾ ਸਕਦੇ ਤੁਸੀਂ ਇੱਦਾਂ ਲੈਣਾ ਇੱਦਾਂ ਲੈਣਾ, ਲੇਕਿਨ ਜਿਹੜੇ ਬੱਚੇ ਆ ਉਹਨਾਂ ਨੂੰ ਆਪਾਂ ਕਿਸ ਰਿਗਾਰਡਿੰਗ ਪੇਰੈਂਟਸ ਨੂੰ ਗਾਈਡ ਕੀਤਾ ਜਾ ਸਕਦਾ? ਦੇਖੋ ਜੋ ਕੁਛ ਤੁਸੀਂ ਬੱਚਿਆਂ ਨੂੰ ਦੇਣਾ ਉਹਦਾ ਇੱਕੋ ਤਰੀਕਾ ਫੈਮਿਲੀ 'ਚੋਂ ਕੱਢ ਦਿਓ ਉਸ ਚੀਜ਼ ਨੂੰ। ਕਿਸੇ ਵੀ ਵਾਸਤੇ ਵੀ ਜੇ ਦੁੱਧ ਬੱਚੇ ਨੇ ਨਹੀਂ ਚੰਗਾ ਤਾਂ ਫੈਮਿਲੀ ਲਈ ਵੀ ਨਹੀਂ ਚੰਗਾ ਉਹ। ਬਿਲਕੁਲ। ਸੋ ਇਸ ਕਰਕੇ ਤੁਸੀਂ ਇਹ ਸੋਚੋ ਕਿ ਬੱਚਾ ਘਰ 'ਚ ਦੁੱਧ ਪਿਆ ਤਾਂ ਫਿਰ ਬੱਚਾ ਦੁੱਧ ਨਹੀਂ ਮੰਗੇਗਾ ਤਾਂ ਪੋਸੀਬਲ ਨਹੀਂ ਹੈ ਜੀ। ਇਸ ਕਰਕੇ ਇਹ ਬੇਨਤੀ ਹੈ ਕਿ ਜਿਹੜੀ ਚੀਜ਼ ਬੱਚੇ ਵਾਸਤੇ ਜ਼ਹਿਰ ਹੈ, ਬੱਚੇ ਨੂੰ ਬਿਮਾਰ ਕਰ ਰਹੀ ਹੈ, ਉਹ ਫੈਮਿਲੀ 'ਚੋਂ ਮੈਨੇਜ ਕਰ ਦਿਓ। ਸਾਰਿਆਂ ਨੂੰ ਉਹ ਬਹੁਤ ਸੌਖਾ ਹੈ। ਐਵੇਂ ਅਸੀਂ ਇੱਥੇ ਇੱਥੇ ਆਪਣੇ ਇੱਕ ਫਿਕਸ ਆਈਡੀਆ ਬਣਾ ਰੱਖੇ ਹਾਂ ਵੀ ਆਹ ਚੀਜ਼ ਖਾਣੀ ਬੇਹੱਦ ਜ਼ਰੂਰੀ ਹੈ। ਅਸੀਂ 50 ਇਹੋ ਜਿਹੇ ਵਾਹੀਆ ਚੀਜ਼ਾਂ ਦੇ ਬਾਰੇ ਬਣਾ ਰੱਖਿਆ ਵੀ ਭੁਜੀਆ ਖਾਣਾ ਜ਼ਰੂਰੀ ਹੈ, ਮੱਠੀਆਂ ਖਾਣੀਆਂ ਜ਼ਰੂਰੀ ਹੈ, ਪੈਪਸੀ ਚਿਪਸ ਖਾਣੀਆਂ ਜ਼ਰੂਰੀ, ਐਵੇਂ ਫਾਲਤੂ ਦੇ ਫਾਲਤੂ ਦੇ ਅਸੀਂ ਇੱਕ ਨੋਰਮ ਬਣਾ ਰੱਖੇ ਹਾਂ ਆਪਣੇ ਦਿਮਾਗ 'ਚ ਕਿ ਵੀ ਇਹ ਚੀਜ਼ਾਂ ਜਿਹੜੀਆਂ ਨੇ ਸਟੇਟਸ ਸਿੰਬਲ ਨੇ। ਤਾਂ ਆਪਾਂ ਸਟੇਟਸ ਸਿੰਬਲ ਨਵੇਂ ਬਣਾਈਏ, ਨਵੇਂ ਜਿਹੜੇ ਮਾਪਦੰਡ ਬਣਾਈਏ ਖਾਣੇ ਨੂੰ ਐਡ ਕਰਨ ਦੇ, ਮੇਰੇ ਖਿਆਲ 'ਚ ਉਹ ਬਹੁਤ ਜ਼ਰੂਰੀ ਹੈ। ਅਤੇ ਬੱਚਿਆਂ ਵਾਸਤੇ ਬੇਹੱਦ ਜ਼ਰੂਰੀ ਹੈ ਕਿ ਜੇ ਬੱਚੇ ਨੂੰ ਅਸੀਂ ਤੰਦਰੁਸਤ ਰੱਖਣਾ ਤਾਂ ਘਰ 'ਚ ਉਹ ਚੀਜ਼ਾਂ ਕੱਢਦੀਆਂ ਜਿਹੜੀਆਂ ਬੱਚੇ ਨੂੰ ਮਿਲਦੀਆਂ ਜੀ। ਜਿਵੇਂ ਅਸੀਂ ਬ੍ਰੇਕਫਾਸਟ ਦੇ ਵਿੱਚ ਕਹੀਦਾ ਕਿ ਫਰੂਟਸ ਖਾਓ, ਅਤੇ ਅਗਰ ਅਸੀਂ ਪੇਰੈਂਟਸ ਫਰੂਟਸ ਖਾ ਲਿਆ ਤਾਂ ਜੈਨੂਅਲੀ ਬੱਚਾ ਵੀ ਖਾਏਗਾ ਹੀ ਉਹ ਚੀਜ਼ ਨੂੰ। ਅਤੇ ਡਾਕਟਰ ਸਾਹਿਬ ਜਿਵੇਂ ਇਹਨਾਂ ਦੀ ਮਿਲਟਸ ਦੀ ਡਾਇਟ ਦੀ ਤੁਸੀਂ ਗੱਲ ਕਰ ਰਹੇ ਹੈਗੇ ਸੀ, ਅਤੇ ਮਿਲਟਸ ਦੀ ਡਾਇਟ ਨੂੰ ਕਈ ਲੋਕ ਜਿਹੜੇ ਪ੍ਰੋਪਰ ਫੋਲੋ ਵੀ ਨਹੀਂ ਕਰ ਪਾਉਂਦੇ ਹੈਗੇ, ਅਤੇ ਇਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਕਹਿ ਲਓ ਇਹਨਾਂ ਕੋਲ ਜਾਂ ਤਾਂ ਸਵਾਦ ਨਹੀਂ ਬਣ ਪਾਉਂਦਾ ਇਸ ਚੀਜ਼ ਦਾ, ਜਾਂ ਕੀ ਹੈਗਾ ਜਿਹਦੀ ਵਜ੍ਹਾ ਨਾਲ ਉਹ ਫਿਰ ਵਾਪਸ ਉਸੀ ਆਪਣੀ ਜਿਹੜੇ ਲਾਈਫ ਸਟਾਈਲ 'ਚ ਪਹੁੰਚ ਜਾਂਦੇ ਆ, ਅਤੇ ਪ੍ਰੋਬਲਮਸ ਫਿਰ ਉੱਥੋਂ ਦੀਆਂ ਉੱਥੇ ਹੀ ਆ ਉਹਨਾਂ ਦੀ। ਨਹੀਂ, ਪ੍ਰੋਬਲਮ ਕਿੱਦਾਂ ਕਿ ਸਾਡੇ ਨਾਲ ਹੈ ਕਿ ਅਸੀਂ ਜਿਹੜੇ ਸਮਝਾਉਣ ਵਾਲੇ ਹਾਂ ਨਾ ਜੀ, ਸਾਨੂੰ ਉਹ ਸਮਝਾਉਣਾ ਨਹੀਂ ਠੀਕ ਆ ਰਿਹਾ ਜੀ। ਇੱਥੇ ਅਸੀਂ ਦੇਖਿਆ ਸਾਡੇ ਕੋਲ ਟੀਮ ਹੁਣ ਟ੍ਰੇਨਡ ਹੋ ਗਈ, ਇੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਬਹੁਤੀ, ਸਾਡੇ ਕੋਲ ਕੰਪਲਾਇੰਸ ਬਹੁਤ ਅੱਛੀ ਹੈ। ਵਿਰਲਾ ਵਿਰਲਾ ਕੋਈ ਬੰਦਾ ਆਉਂਦਾ ਜਿਹੜਾ ਲਾਮਾ ਦਿੰਦਾ ਵੀ ਮੈਂ ਇੱਥੋਂ ਮਿਲਟ ਨਹੀਂ ਖਾਏ ਗਏ, ਬਹੁਤੇ ਬੰਦੇ ਜਿਹੜੇ ਖੁਸ਼ ਆਉਂਦੇ ਆ, ਖੁਸ਼ ਜਾਂਦੇ ਆ ਕਿ ਸਮਝ ਜੀ ਬਹੁਤ ਵਧੀਆ। ਇਸ ਕਰਕੇ ਇਹ ਸਮਝਾਉਣ ਵਾਲੇ ਦੀ ਕਲਾ ਹੈ ਕਿ ਉਹਨੂੰ ਉਹ ਕਿਵੇਂ ਸਮਝਾਉਂਦਾ। ਸੋ ਮੇਰੇ ਖਿਆਲ 'ਚ ਆਪਾਂ ਨੂੰ ਕਲਾ ਸਿੱਖਣੀ ਚਾਹੀਦੀ ਹੈ ਕਿ ਜੇ ਆਪਾਂ ਮਿਲਟਸ ਪ੍ਰਮੋਟ ਕਰ ਰਹੇ ਹਾਂ ਤਾਂ ਮਿਲਟਸ ਨੂੰ ਪ੍ਰਮੋਟ ਕਿੱਦਾਂ ਕਰਨਾ ਹੈ ਅਤੇ ਕਿਵੇਂ ਉਹਦੀਆਂ ਰੈਸਪੀਜ਼ ਬਣਾਉਣੀਆਂ ਨੇ, ਕਿਹੜੀ ਕਿਹੜੀ ਚੀਜ਼ ਕਿਵੇਂ ਬਣਾਉਣੀ, ਉਹਨੂੰ ਪ੍ਰੋਪਰ ਅਤੇ ਬਹੁਤ ਸਿੱਧੇ ਸਾਦੇ ਆਮ ਲੋਕਾਂ ਦੀ ਭਾਸ਼ਾ 'ਚ ਸਮਝਾਈਏ ਉਹਨੂੰ, ਅਤੇ ਮੈਨੂੰ ਨਹੀਂ ਲੱਗਦਾ ਕੋਈ ਦਿੱਕਤ ਆਏਗੀ, ਸਾਰਾ ਕੁਛ ਉਹ ਠੀਕ ਚੱਲ ਜਾਏਗਾ ਜੀ। ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਔਰ ਜਿਵੇਂ ਆਪਾਂ ਮਿਲਟਸ ਦੀ ਗੱਲ ਕਰਦੇ ਹਾਂ ਅਤੇ ਆਪਾਂ ਨਾਲ ਕਾੜੇ ਵੀ ਲੋਕ ਸੁਜੈਸਟ ਸੋਰੀ ਅਸੀਂ ਸੁਜੈਸਟ ਕਰੀਦੇ ਆ ਤਾਂ ਲੋਕ ਪੀਂਦੇ ਹੈਗੇ ਆ, ਅਤੇ ਕਈਆਂ ਨੂੰ ਇਹ ਮਾਇੰਡ ਸੈੱਟ ਹੈਗਾ ਆ ਕਿ ਕਾੜਿਆਂ ਦੀ ਤਸੀਰ ਗਰਮ ਹੈਗੀ ਆ ਜਾਂ ਠੰਡੀ ਹੈਗੀ, ਇਹਦੇ ਪਿੱਛੇ ਕੀ ਲੋਜਿਕ ਆ? ਕੁਛ ਨਾ ਕੁਛ ਤਾਂ ਦਲੀਲ ਜਿਹੜੀ ਠੀਕ ਆ ਉਹ ਗਰਮ ਵਾਲੀ ਜੀ, ਗਰਮੀਆਂ ਦੇ ਵਿੱਚ ਤੁਹਾਡਾ ਜੀ ਨਹੀਂ ਕਰਦਾ ਕਾੜੇ ਪੀਣ ਨੂੰ, ਮੈਂ ਆਪ ਵੀ ਪੀ ਕੇ ਦੇਖੇ ਆ ਜੀ, ਤੁਹਾਨੂੰ ਉਹਨੇ ਅੱਛੇ ਨਹੀਂ ਲੱਗਦੇ ਜਿਹੜਾ ਸਰਦੀਆਂ 'ਚ ਅੱਛੇ ਲੱਗਦੇ ਆ ਜੀ। ਤੇ ਉਹਦਾ ਦੋ ਤਰੀਕੇ ਆ, ਇੱਕ ਤਾਂ ਤਰੀਕਾ ਇਹ ਹੈ ਵੀ ਤੁਸੀਂ ਕਾੜੇ ਨੂੰ ਠੰਡਾ ਕਰਕੇ ਪੀਓ, ਬਿਲਕੁਲ ਠੰਡਾ ਕਰ ਲਓ ਉਹਨੂੰ, ਬਿਲਕੁਲ ਕੋਸੀ ਜਿਹਾ ਰਹਿ ਜਾਏ ਜਦੋਂ ਉਦੋਂ ਪੀਓ ਠੀਕ ਹੈ। ਦੂਜਾ ਤਰੀਕਾ ਇਹ ਵੀ ਹੋ ਸਕਦਾ ਕਿ ਤੁਸੀਂ ਉਹਨੂੰ ਬਹੁਤ ਸਾਰੇ ਕਾੜੇ ਲੈਂਦੇ ਹੋ ਐਜ਼ ਮੈਡੀਕੇਟਡ ਵਾਟਰ ਵੀ ਪੀ ਸਕਦੇ ਹੋ, ਇਹ ਪਾਣੀ 'ਚ ਭਿਓ ਕੇ ਰੱਖ ਦਿਓ ਅਤੇ ਉਹਨੂੰ 2-3 ਘੰਟੇ 4 ਘੰਟੇ ਬਾਅਦ ਪੀ ਲਓ। ਉਹ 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 ਕਾੜੇ ਵਾਲਾ ਜਿਹੜਾ ਗਰਮੀ ਹੈ ਉਹ ਨਹੀਂ ਹੁੰਦੀ ਅਤੇ ਉਹ ਕਾੜੇ ਵਰਗੇ ਹੀ ਬਣ ਜਾਂਦੇ ਆ। ਕੁਛ ਰਾਤ ਨੂੰ ਵੀ ਭਿਓ ਕੇ ਰੱਖੇ ਜਾ ਸਕਦੇ ਆ ਜਾਂ ਦਿਨ 'ਚ ਤੁਸੀਂ ਲੈਣਾ ਇੱਥੇ 2 ਘੰਟੇ ਦੀ ਐਡਵਾਂਸ ਪਲੈਨਿੰਗ ਕਰ ਲਓ, 2 ਘੰਟੇ ਬਾਅਦ ਹੀ ਉਹ ਸਾਰਾ ਦਾ ਰਸ ਰੁਸ ਜਿਹਾ ਨਿਕਲ ਕੇ ਨਾ ਸਾਰਾ ਪਾਣੀ 'ਚ ਆ ਜਾਂਦਾ। ਇਸ ਕਰਕੇ ਮੈਂ ਕੁਛ ਨਾ ਕੁਛ ਮੋਡੀਫਿਕੇਸ਼ਨ ਕਰ ਲੈਣੀ ਚਾਹੀਦੀ ਆਪਾਂ ਨੂੰ ਜੀ, ਜਿਹਦੇ ਨਾਲ ਕਿ ਸਾਰਾ ਜਿਹੜਾ ਕੰਮ ਹੈ ਠੀਕ ਚੱਲ ਜਾ ਰਿਹਾ ਜੀ। ਅਤੇ ਸਰ ਜਿਹੜਾ ਅੱਜ ਕੱਲ੍ਹ ਦੀ ਜਨਰੇਸ਼ਨ ਹੈਗੀ ਚਾਹੇ ਬੱਚੇ ਆ ਚਾਹੇ ਵੱਡੇ ਆ, ਇਹਨਾਂ ਦੇ ਵਿੱਚ ਜਿਹੜਾ ਚਿੜਚਿੜਾਪਨ ਆ ਰਿਹਾ ਹੈਗਾ ਜਾਂ ਗੁੱਸਾ ਆ ਰਿਹਾ ਗੱਲ ਗੱਲ 'ਤੇ ਕਿਸੇ ਚੀਜ਼ ਨੂੰ ਟੋਲਰੇਟ ਕਰਨ ਦਾ ਜਾਂ ਪੇਸ਼ੈਂਸ ਨਹੀਂ ਹੈਗੀ, ਅਤੇ ਇਹਦੇ ਪਿੱਛੇ ਕੀ ਰੀਜ਼ਨ ਹੈਗਾ? ਇਹ ਨਾ ਬਹੁਤ ਗਹਿਰਾ ਸਾਈਕੋਲੋਜੀਕਲ ਰੀਜ਼ਨ ਇਹਦੇ ਪਿੱਛੇ ਕਿ ਸਮਾਜ ਪਹਿਲਾਂ ਜਿਹੜਾ ਸਮਾਜ ਸੀਗਾ ਸਾਡਾ ਰਵਾਇਤੀ ਸਮਾਜ ਸੀਗਾ ਉਹ ਵੀ ਸੈਂਟ੍ਰਿਕ ਸੀਗਾ, ਅਸੀਂ ਜੀ ਉਹ ਮੈਂ ਸੈਂਟ੍ਰਿਕ ਨਹੀਂ ਸੀਗਾ ਜੀ। ਇਹ ਪਿਛਲੇ ਇਹ ਮੇਰੇ ਖਿਆਲ ਸਾਰਾ ਵਰਤਾਰਾ ਸ਼ੁਰੂ ਹੋਇਆ 47 ਤੋਂ ਲੈ ਕੇ 70 ਤੱਕ ਦਾ ਵਧੀਆ ਚੱਲਿਆ,
80 तो शुरू हो के फिर जो ग्लोबलाइजेशन का सारा होया तो ये जरा कंज्यूमर कल्चर आया तो फिर वर्ता रहा मैं सेंट्रिक कि मेरे आला दुआला घूमे हर गल तो पिछली पीढ़ी है जी खास करके एक पीढ़ी या दो पीढ़ियाँ उन्होंने जी मैं बहुत ज्यादा पावरफुल है लगता कि मेरे आले दुआले सारी गल घूमनी चाहिए तो मेरी मर्जी चलनी चाहिए है बाकी जाना पार्ट च भावना होंगी सी कि मेरे पिंड मेरा पिंड अज भी जो पिंड का बंदा मिलता है डिफरेंट फीलिंग आती है डिफरेंट फीलिंग आती है उस वे बड़ी स्ट्रोंग सी लेकिन अज की पीढ़ी के अंदर वो बिल्कुल ही जी खत्म होने करके फिर मैं किधरत हो गया मैं किधरत जो बंदा होएगा तो उन्होंने गुस्सा भी आएगा चिड़चिड़ापन भी आएगा वो जी है जी खुदगर्जी भी आएगी अंदर ईरखा भी आएगी वो सारी भावना मैं समझनी नैगेटिव ने सारिया कितना कित जो पिछले 30 साल 40 साल सारा वर्तारा वापरिया है तो वह दो पीढ़ियाँ जीडिया ने लगातार हम अजी बच बच्चे जी हूँ पीढ़ी पल रही है इस बहुत ही ज्यादा बहुत ही ज्यादा है तो बड़ा खतरनाक वर्तारा है समाज के नजरिए तो लेकिन उन्होंने जान बुझ के जो कुछ लोग ने उन्होंने जान बुझ के इनकरेज करते हैं क्योंकि समाज कमजोर होता है तो कमजोर करना चाहते हैं जो समाज इस गल चेतन हो जाएगा कि वीनस की ताकत है जी शुरू हो गया वर्तारा लोग चेतन हो गए कि भाई एक फायदा अब जो पार्टियां पुटियां के नाते धर्म के नाते जातों के नाते जो वंडिया वंडिया पा रखी ने यह कमजोर कर दें सू ताकत एक ही है तो उ टेलीफोन उ एक भी मजबूत करेगा इस करके जी कोई भी मशीन होंगी है कोई भी एक तकनीक होंगी है वो तुम वर्तन वाले की सियाणत है कि उन्होंने किदा वरतद जो बेवकूफ है तो नुकसान कर लेगा अपना जो सियाणा है तो फायदा कर लेगा सियाणत निर्भर करता है मैं नहीं समझता कि किसी तकनीक को दोष देना चाहिए तकनीक नहीं दोषी होता तकनीक को वरतन वाला दोषी हो सकता है बिल्कुल प्रोज भी है कॉन्स भी है लेकिन आप किस चीज़ को अपनाते हैं यह सब तो ज्यादा चीज मायने रखती है तो डॉक्टर साहब जिमें कि हम आप मिलट्स की काढ़िया की हर चीज़ की गल कर रहे हैं तो ये पिछले जरा इन्हों की डाइट में रैगूलर जिमें दसिया कि समझाने का तरीका इदा का हो जो कोई आ मेरे हिसाब से सारे फॉलो करूंगे इस चीज़ में मिलट्स की डाइट में तो जी अजक प्रॉब्लम्स आ रही है जेडे कि कुछ इदा के पेशेंट भी आते जे कहते कि आप बहुत टाइम तो ये चीज़ा लै रहे हैं लेकिन ये चीज़ा की वजह हले तक साड़ी प्रॉब्लम उदा दी है तो वो पिछे की आ सकता है दो तीन तरह के मरीज आ रहे हैं जिन्होंने डाइट भी बहुत वधिया रिजल्ट नहीं दे रही बहुत थोड़े है पहली गल तो गिनती बहुत थोड़ी होती बहुत 10% ने और मतलब 10 पेशेंट दे तो एक अद्धा पेशेंट इदा जिन्होंने बहुत आगे वो एक तो कारण यह है कि जोड़ा तनाव है स्ट्रैस है ये बहुत ज़्यादा है तो जिहड़े लोग इदा दे आउंदे आ कि मैनू असर नहीं हो रहा जो मेरे से कोई फायदा नहीं होया तो जो थोड़ा जहां घो के देखांगे तो अंदर बहुत ज़्यादा अक्यूट स्ट्रैस होएगा तनाव होगा किसी भी शक्ल का वो तनाव जो होता वो ही बहुत बड़ा जहर है तो तनाव जब तक तुम ठीक नहीं करोगे तद तक वो रिस्पोंस नहीं आएगा बाकी कुछ लोग होंगे जेडे कि बहुत ही डाउटफुल जे तरीके आते हैं लोग उन्होंने पूरा पूरा वो मतलब शक जहा करी जाएंगे भी ये पता नहीं ठीक है नहीं है एक जी संकल्प की जी पावर है थोड़े अंदर जो करना है फुल चढ़ती कला च रह के संकल्प करो मतलब
ਪ੍ਰੋਪਰ ਫੇਥ ਨਾਲ ਹਰ ਚੀਜ਼ ਨੂੰ ਫੇਥ ਨਾਲ ਹਾਂਜੀ ਹਾਂਜੀ ਮੈਂ ਸੋਚਦਾ ਦੋ ਹੀ ਤਰੀਕੇ ਕਾਰਨ ਨੇ ਇਹ ਜ਼ਿਆਦਾ ਜ਼ਿਆਦਾ ਦੋ ਹੀ ਕਾਰਨ ਨੇ ਤੇ ਜਿਹੜੇ ਜਿਹੜੇ ਵਿੱਚ ਵਿਚਾਲਾ ਡਾਇਟ ਕਰਦੇ ਆ ਉਹ ਉਹ ਵੀ ਕਾਰਨ ਹੈਗਾ ਕਿ ਵਿੱਚ ਵਿਚਾਲਾ ਕਰੀ ਜਾਂਦੇ ਆ ਹਾਂਜੀ ਇੱਕ ਡੇ ਆਟੋਮਿਊਨ ਡਿਸਆਰਡਰ ਹੁੰਦੇ ਆ ਅੱਜ ਕੱਲ ਆਟੋਮਿਊਨ ਡਿਸਆਰਡਰ ਬਹੁਤ ਵੱਧ ਗਏ ਆ ਜੀ ਆਟੋਮਿਊਨ ਡਿਸਆਰਡਰ ਦੇ ਅੰਦਰ ਜਦ ਤੱਕ ਤੁਸੀਂ 100% ਫਾਲੋ ਨਹੀਂ ਕਰੋਗੇ ਜੇ ਬਣਾਈ ਆ ਮੰਨ ਲਓ ਇੱਕ ਬੰਦੇ ਨੇ ਮਹੀਨਾ ਤਾਂ ਦੁੱਧ ਨਹੀਂ ਪੀਤਾ ਮਹੀਨੇ 'ਚ ਇੱਕ ਵਾਰੀ ਪੀ ਲਿਆ ਜੀ ਆਟੋਮਿਊਨ ਡਿਸਆਰਡਰ ਦੇ ਚ ਵਾਲੇ ਬੰਦੇ ਨੂੰ ਉਹ ਇੱਕ ਦਿਨ ਦਾ ਦੁੱਧ ਪੀਤਾ ਇੱਕ ਮਹੀਨਾ ਦਾ ਵੇਸਟ ਗਿਆ ਜੀ ਤੋ ਉਹ ਕੋਈ ਆਟੋਮਿਊਨ ਡਿਸਆਰਡਰ ਇੱਦਾਂ ਹੀ ਹੈ ਜਿੱਦਾਂ ਤੁਸੀਂ ਜ਼ਖਮ ਠੀਕ ਹੋ ਰਿਹਾ ਪਰ ਉਹਨੂੰ ਫਿਰ ਛੱਲ ਦਿੰਦੇ ਤੁਸੀਂ ਤੋ ਕਦੇ ਵੀ ਠੀਕ ਨਹੀਂ ਹੋਏਗਾ ਬਿਲਕੁਲ ਇਸ ਕਰਕੇ ਆਟੋਮਿਊਨ ਡਿਸਆਰਡਰ ਵਾਲੇ ਖਾਸ ਕਰਕੇ ਅਸਥਮਾ ਵਾਲੇ ਹੈ ਸਿਗਰੈਣੀ ਵਾਲੇ ਹੈ ਰਿਮੇਟਡ ਆਰਥਰਾਈਟਿਸ ਵਾਲੇ ਹੈ ਬਹੁਤ ਸਾਰੇ ਹੋਰ ਸਕਿਨ ਵਾਲੇ ਜਿਹੜੇ ਡਿਸਆਰਡਰਸ ਇਹਨਾਂ ਦੀ ਬੇਹੱਦ ਜ਼ਰੂਰੀ ਹੈ ਕਿ ਜਿਹੜੀ ਚੀਜ਼ ਮਨਾ ਹੈ ਤਾਂ ਫਿਰ ਮਨਾ ਹੈ ਐਨੀਮਲ ਪ੍ਰੋਟੀਨ ਮਨਾ ਨੇ ਬਿਲਕੁਲ ਟੋਟਲੀ 100% ਔਰ ਕਣਕ ਮਨਾ ਕਰਦੇ ਹਾਂ ਤਾਂ ਉਹ 100% ਮਨਾ ਜਿਹੜੇ ਨਹੀਂ ਰੱਖਦੇ ਉਹਨਾਂ ਨੂੰ ਉਹ ਵੀ ਕਿਸੇ ਰਿਸਪੋਂਸ ਵਧੀਆ ਨਹੀਂ ਤੇ ਬਹੁਤ ਸਾਰੇ ਪੇਸ਼ੈਂਟਸ ਡਾਕਟਰ ਸਾਹਿਬ ਇੱਦਾਂ ਦੇ ਵੀ ਆ ਜਿਹੜੇ ਮਤਲਬ ਹੁਣ ਤੱਕ ਆਪਣੇ ਪ੍ਰੋਬਲਮਸ ਨੂੰ ਕਿਓਰ ਕਰ ਚੁੱਕੇ ਆ ਆਪਾਂ ਉਹਨਾਂ ਦੇ ਵੀ ਰਿਵਿਊਜ਼ ਕਲੈਕਟ ਕੀਤੇ ਹੈਗੇ ਆ ਅਤੇ ਯੂਟਿਊਬ 'ਤੇ ਸਾਰਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਹਾਂ ਅਗਰ ਨੈਚੁਰੋਪੈਥੀ ਨਾਲ ਤੁਸੀਂ ਜੁੜਦੇ ਹੈਗੇ ਆ ਤਾਂ ਵਾਕਈ ਵੱਡੀ ਤੋਂ ਵੱਡੀ ਪ੍ਰੋਬਲਮ ਵੀ ਜਿਹੜੀ ਆ ਉਹ ਸੋਰਟ ਆਊਟ ਹੋ ਸਕਦੀ ਹੈਗੀ ਆ ਅਤੇ ਕਈ ਕੁਐਸਚਨ ਇੱਦਾਂ ਦੇ ਆਉਂਦੇ ਆ ਡਾਕਟਰ ਸਾਹਿਬ ਜਿਵੇਂ ਉਹ ਪੁੱਛਦੇ ਆ ਕਿ ਆਪਾਂ ਫਰੂਟ ਤਾਂ 3-4 ਤਰੀਕੇ ਦੇ ਤੁਸੀਂ ਦੱਸ ਰਹੇ ਹੋ ਖਾਣ ਤੋਂ ਜਾਂ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਲੇਕਿਨ ਉਹਦੇ ਵਿੱਚ ਕੁਛ ਫਰੂਟ ਇੱਦਾਂ ਦੇ ਜਿਹੜੇ ਸਾਨੂੰ ਐਲਰਜੀ ਕਰ ਦਿੰਦੇ ਆ ਜਾਂ ਆਪਾਂ ਹੁਣ ਜਿਵੇਂ ਗਰਮੀਆਂ 'ਚ ਖਰਬੂਜਾ ਖਾ ਰਹੇ ਹਾਂ ਅਤੇ ਸਾਨੂੰ ਕਬਜ਼ ਹੋ ਗਈ ਆ ਜਾਂ ਤਰਬੂਜ ਖਾਣ ਤੋਂ ਬਾਅਦ ਕਬਜ਼ ਹੋ ਗਈ ਆ ਫਿਰ ਆਪਾਂ ਹੋਰ ਕਿਹੜਾ ਫਰੂਟ ਖਾਈਏ ਇਹਦੇ ਪਿੱਛੇ ਉਹਨਾਂ ਦਾ ਮਾਇੰਡ ਸੈੱਟ ਆ ਜਾਂ ਐਕਚੁਅਲ 'ਚ ਖਾਣ ਦਾ ਤਰੀਕਾ ਗਲਤ ਹੈ ਨਹੀਂ ਨਹੀਂ ਫਰੂਟ ਜਿੰਨੇ ਵੀ ਨਾ ਇਕੱਲੇ ਜਿਹੜੇ ਲੋਕ ਇਕੱਲੇ ਫਰੂਟ ਕਹਿ ਰਹੇ ਹੈ ਵੀ ਫਰੂਟ ਇੰਨੇ ਖਾਓ ਮਾਤਰਾ ਖਾਓ ਜੀ ਉਹ ਮੈਨੂੰ ਨਹੀਂ ਬਹੁਤੀ ਗੱਲ ਜੱਚੀ ਉਹ ਕਿਉਂਕਿ ਉਹਦੇ 'ਚ ਦਿੱਕਤ ਇਹ ਹੈ ਕਿ ਫਰੂਟ ਖਾਣੇ ਅੱਜ ਕੱਲ੍ਹ ਕੁਛ ਔਖਾ ਕੰਮ ਨਹੀਂ ਹੈ ਜੀ ਫਰੂਟ ਖਾ ਕੇ ਪੇਟ ਖਰਾਬ ਹੋ ਜਾਂਦਾ ਜੇ ਫਰੂਟ ਲੋੜ ਤੋਂ ਵੱਧ ਖਾਂਦੇ ਹੋ ਤੁਹਾਡਾ ਪੇਟ ਖਰਾਬ ਰਹਿਣ ਲੱਗ ਜਾਂਦਾ ਹੁਣ ਅੱਜ ਤੱਕ ਖਰਬੂਜਾ ਉਹਨੂੰ ਖਾ ਕੇ ਦਿਖਾ ਦਿਓ ਤੁਸੀਂ ਲੋੜ ਤੋਂ ਵੱਧ ਕੱਲ੍ਹ ਜੇ ਪੇਟ ਖਰਾਬ ਹੋ ਜਾਏਗਾ ਈਵਨ ਜਿਹੜਾ ਜਿਹੜਾ ਤੁਹਾਡਾ ਵਾਟਰਮੈਲਨ ਹੈ ਇਹ ਵੀ ਤੁਸੀਂ ਲੋੜ ਤੋਂ ਵੱਧ ਨਹੀਂ ਖਾ ਸਕਦੇ ਸੋ ਫਰੂਟਸ ਜਿਹੜੇ ਨੇ ਇੱਕ ਤਾਂ ਮਾਤਰਾ ਤੋਂ ਵੱਧ ਖਾਧੇ ਜਿਹੜੇ ਨੇ ਉਹ ਪੇਟ ਖਰਾਬ ਖੁਦ ਕਰਨ ਲੱਗ ਜਾਂਦੇ ਆ ਦੂਜੀ ਗੱਲ ਹਰ ਫਰੂਟ ਹਰ ਬੰਦੇ ਨੂੰ ਸੂਟ ਨਹੀਂ ਕਰਦਾ ਕੋਈ ਚੀਜ਼ ਕਿਸੇ ਨੂੰ ਸੂਟ ਕਰਦੀ ਕਿਸੇ ਨੂੰ ਉਹ ਤਾਂ ਉਹਦੇ ਲਈ ਤਾਂ ਜਨਰਲ ਇੰਸਟਰਕਸ਼ਨ ਦੇਣੀ ਚਾਹੀਦੀ ਵੀ ਤੁਹਾਨੂੰ ਕੋਈ ਸ਼ੱਕ ਪੈਂਦਾ ਵੀ ਫਲਾਂ ਫਲਾਂ ਚੀਜ਼ ਮੈਨੂੰ ਖਰਾਬ ਕਰਨੀ ਚਾਹੇ ਕੋਈ ਕਾੜਾ ਹੈ ਚਾਹੇ ਕੋਈ ਦਵਾਈ ਹੈ ਚਾਹੇ ਕੋਈ ਫਰੂਟ ਹੈ ਚਾਹੇ ਸਲਾਦ ਹੈ ਨਾ ਖਾਓ ਉਹਦਾ ਜਨਰਲ ਪ੍ਰਿੰਸੀਪਲ ਰੱਖਣਾ ਚਾਹੀਦਾ ਪਰ ਵੈਸੇ ਵੀ ਫਰੂਟ ਖਾਣੇ ਜ਼ਰੂਰ ਚਾਹੀਦੇ ਹਨ ਸਲਾਦ ਖਾਣੀ ਜ਼ਰੂਰ ਚਾਹੀਦੀ ਹੈ ਲੇਕਿਨ ਕੁਛ ਲੋਕਾਂ ਜਿਹਨਾਂ ਨੂੰ ਮਾਤਰਾ ਓਨੀ ਮਾਤਰਾ 'ਚ ਨਹੀਂ ਸੂਟ ਕਰਦੇ ਕੋਈ ਗੱਲ ਨਹੀਂ ਘੱਟ ਮਾਤਰਾ 'ਚ ਖਾ ਲਓ ਕਿਉਂਕਿ ਮਿਲਟਸ ਦੇ ਨਾਲ ਜਿਹੜੀ ਜਿਹੜੀ ਉਹ ਫਰੂਟਸ ਵਾਲੀ ਸਖਤੀ ਹੈ ਉਹ ਇਸ ਕਰਕੇ ਜ਼ਿਆਦਾ ਕਰਨੀ ਪੈਂਦੀ ਉਹਨਾਂ ਲੋਕਾਂ ਨੂੰ ਜਿਹਦੀ ਪਲੇਟ 2 ਜਿਹੜੀ ਹੈ ਜਿਹੜੀ ਅਨਾਜ ਵਾਲੀ ਪਲੇਟ ਹੈ ਉਹ ਟ੍ਰੈਸ਼ ਹੈ ਉਹ ਕਣਕ ਹੈ ਉਹਦੇ ਚੌਲ ਨੇ ਅਤੇ ਅਸੀਂ ਕਿਉਂਕਿ ਮਿਲਟਸ ਦੇ ਰਹੇ ਹਾਂ ਮਿਲਟਸ ਤੋਂ ਵੀ ਅੱਗੇ ਖਮੀਰ ਦੇ ਰਹੇ ਹਾਂ ਤਾਂ ਸਾਡੀ ਜਿਹੜੀ ਪਲੇਟ 2 ਵੀ ਹੈ ਉਹ ਵੀ ਬਹੁਤ ਹੈਲਦੀ ਹੈ ਇਸ ਕਰਕੇ ਸਾਨੂੰ ਬਹੁਤ ਚਿੰਤਾ ਨਹੀਂ ਹੈ ਕਿ ਵੀ ਅਸੀਂ ਫਰੂਟ ਇੰਨੇ ਜ਼ਰੂਰ ਦੇਣੇ ਹੈ ਇਸ ਕਰਕੇ ਫਰੂਟ ਦੀ ਮਾਤਰਾ ਬਾਰੇ ਜਾਂ ਸਲਾਦ ਦੀ ਮਾਤਰਾ ਬਾਰੇ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਉਨੀ ਮਾਤਰਾ ਤੁਹਾਨੂੰ ਗਾਈਡੈਂਸ ਵਾਸਤੇ ਦੇ ਦਿੰਦੇ ਹਾਂ ਵੀ ਇੰਨੇ ਖਾਣੇ ਚਾਹੀਦੇ ਤੁਹਾਨੂੰ ਨਹੀਂ ਖਾ ਸਕਦੇ ਤਾਂ ਕੋਈ ਗੱਲ ਨਹੀਂ ਨਾਲੇ ਖਾਣੇ ਵੀ ਨਹੀਂ ਧੱਕੇ ਨਾਲ ਧੱਕੇ ਨਾਲ ਖਾਓਗੇ ਤਾਂ ਪੇਟ ਖਰਾਬ ਹੋਊਗਾ ਖਾਣੇ ਉਨੇ ਕਿ ਨੇ ਜਿਹੜਾ ਤੁਹਾਡਾ ਅੰਦਰੋਂ ਆਵਾਜ਼ ਆ ਰਹੀ ਹੈ ਜਿੱਥੇ ਤੱਕ ਤੁਹਾਨੂੰ ਫੀਲਿੰਗ ਅੱਛੀ ਹੋ ਰਹੀ ਹੈ ਇਸ ਕਰਕੇ ਆਪਾਂ ਨੂੰ ਪਤਾ ਸਖ਼ਤ ਡਿਸਿਪਲਿਨ ਲਾਉਣ ਦੀ ਲੋੜ ਨਹੀਂ ਹੈ ਕਿ ਇੰਨੇ ਫਰੂਟ ਜ਼ਰੂਰ ਖਾਓ ਇਹ ਜਿਹੜੀ ਉਹ DIP ਡਾਇਟ ਕੇ ਉੱਪਰ ਲਿਖਤਾ ਉਹ ਮੈਨੂੰ ਨਹੀਂ ਜਚਿਆ ਬਹੁਤਾ ਕਿਉਂਕਿ ਸਾਡੀ ਜਿਹੜੀ ਮਿਲਟ ਡਾਇਟ ਹੈ ਮਿਲਟ ਡਾਇਟ ਇਕੁਅਲੀ ਗੁੱਡ ਹੈ ਅਤੇ ਜੇ ਫਰੂਟ ਤੁਸੀਂ ਘੱਟ ਵੀ ਖਾ ਲਓਗੇ ਤਾਂ ਵੀ ਤੁਹਾਨੂੰ ਜਿਹੜਾ ਬਹੁਤ ਅੱਛਾ ਰਿਸਪੋਂਸ ਹੁੰਦਾ ਜੀ ਅਤੇ ਡਾਕਟਰ ਸਾਹਿਬ ਜਿਵੇਂ ਹੁਣ ਆਪਾਂ ਪਾਣੀ ਦੀ ਗੱਲ ਕਰਦੇ ਹਾਂ ਜੇ ਤੁਸੀਂ ਉਨੀ ਦੱਸਿਆ ਹੈਗਾ ਆ ਇੱਕ ਇਹਦੀ ਮੈਨੂੰ ਇਹ ਦੱਸੋ ਕਿ ਮਿਲਟਸ ਜਿੱਦਾਂ ਇਹਦੇ ਨਾਲ ਪਾਣੀ ਦੀ ਕੰਜ਼ਪਸ਼ਨ ਸਾਨੂੰ ਫੁੱਲ ਕਿਉਂ ਰੱਖਣੀ ਦਾ ਕਈ ਲੋਕਾਂ ਨੂੰ ਇਹ ਵੀ ਹੈਗਾ ਕਿ ਸਾਨੂੰ ਇਹਨੂੰ ਖਾਣ ਤੋਂ ਬਾਅਦ ਕਬਜ਼ ਵੀ ਮੈਂ ਇੱਦਾਂ ਦੇ ਪੇਸ਼ੈਂਟ ਦੇਖਿਆ ਜਿਹਨਾਂ ਨੂੰ ਲੱਗਦਾ ਆ ਕਿ ਇਹਨੂੰ ਖਾਣ ਤੋਂ ਬਾਅਦ ਸਾਨੂੰ ਕਬਜ਼ ਦੀ ਪ੍ਰੋਬਲਮ ਆਈ ਹੈਗੀ ਆ ਹਾਂ ਇਹ ਬਿਲਕੁਲ ਠੀਕ ਹੋ ਸਕਦਾ ਕਿਉਂਕਿ ਜਿਹੜੇ ਮਿਲਟਸ ਨੇ ਇਹਨਾਂ 'ਚ ਇੱਕ ਗੁਣ ਹੈ ਜੀ ਕਿ ਇਹ ਬਹੁਤ ਵਾਟਰ ਹੰਗਰੀ ਨੇ ਜੀ ਪਾਣੀ ਬਹੁਤ ਜ਼ਿਆਦਾ ਮੰਗਦੇ ਹੈ ਤੁਸੀਂ ਇਹਨੂੰ ਬਣਾ ਕੇ ਰੱਖ ਦਿਓ ਜਦੋਂ ਤੁਸੀਂ ਲਾਓਗੇ ਗੈਸ ਤੋਂ ਤਾਂ ਬੜੇ ਨਰਮ ਨਰਮ ਹੋਣਗੇ 10-15 ਮਿੰਟ ਬਾਅਦ ਠੰਡੇ ਹੋਣਗੇ ਬਿਲਕੁਲ ਸਖ਼ਤ ਹੋ ਜਾਣਗੇ ਕਿਉਂ ਕਿਉਂਕਿ ਪਾਣੀ ਪੀ ਲੈਂਦੇ ਹੈ ਇਹਦੇ ਨਾਲ ਪੇਟ ਜਾ ਕੇ ਕਰਦੇ ਹੈ ਜੇ ਤੁਸੀਂ ਇਹਨੂੰ ਸਖ਼ਤ ਸਖ਼ਤ ਖਾਓਗੇ ਤੇ ਪੇਟ ਜਾ ਕੇ ਪਾਣੀ ਖਿੱਚ ਲੈਣਗੇ ਤੇ ਤੁਹਾਡੀ ਇੰਡਸਟਰੀ ਨੂੰ ਡਰਾਈ ਕਰ ਦੇਣਗੇ ਕੋਸ਼ਿਸ਼ ਕਰ ਦੇਣਗੇ ਇਹਦਾ ਬੈਸਟ ਫਾਰਮੂਲਾ ਇਹੀ ਹੈ ਕਿ ਤੁਸੀਂ ਇਹਨੂੰ ਇਹਨਾਂ ਨੂੰ ਜਾਂ ਤਾਂ ਪਤਲੇ ਪਤਲੇ ਬਣਾ ਕੇ ਖਾਓ ਨਰਮ ਨਰਮ ਖਿਚੜੀ ਦੇ ਤੌਰ ਤੇ ਜੇ ਤੁਸੀਂ ਵੈਸੇ ਖਾ ਰਹੇ ਹੋ ਤਾਂ ਤਰੀ ਵਾਲੇ ਸੂਪ ਵਾਲੀ ਤਰੀ ਵਾਲੀ ਸਬਜ਼ੀਆਂ ਖਾਓ ਜਿਹਦੇ 'ਚ ਲਿਕੁਇਡ ਪਾਣੀ ਦੀ ਮਾਤਰਾ ਜ਼ਿਆਦਾ ਹੋਵੇ ਜਾਂ ਨਾਲ ਚਟਨੀ ਖਾਓ ਜਿਹਦੇ 'ਚ ਕਿ ਪੱਤੇ ਜਾਂ ਹੋਰ ਚੀਜ਼ਾਂ ਜ਼ਿਆਦਾ ਹੋਣ ਤਾਂ ਕਿ ਉਹ ਜਿਹੜਾ ਉਹਨੇ ਡਰਾਈ ਕਰਨਾ ਹੈ ਉਹ ਡਰਾਈਨੈਸ ਦਾ ਜਿਹੜਾ ਇਫੈਕਟ ਆ ਤੁਸੀਂ ਖਾਣਾ ਖਾਓ ਔਰ ਥੋੜ੍ਹੇ ਜਿਹੇ ਖਾਣੇ ਤੋਂ ਬਾਅਦ ਪਾਣੀ ਥੋੜ੍ਹਾ ਜਿਹਾ ਪੀਓ ਇਮੀਡੀਏਟਲੀ ਤਾਂ ਨਹੀਂ
घंटे बाद पानी पियो क्योंकि खाने बाद प्यास ज्यादा लगती है जी, इसे करके प्यास ज्यादा लगती है पानी पी लेंगे इस करके पानी की वरतों वध कर लेंगे या तरी वाली सब्जियां खावे या पतले खावे तो फिर समस्या होनी नहीं आएगी जी जी। थैंक यू डॉक्टर साहब। जिवें तुसीं देखिया कि कॉन्स्टिपेशन का सब तो वड्डा जिहड़ा सल्यूशन डॉक्टर साहब ने दस्सिया है कि मिलट्स नूं कीवें खाओ, तो होप तुहानूं इस चीज़ की चंगे तरीके समझ आ गई है कि मिलट्स नूं किस तरीके नाल बनाउणा चाहिए है तो किवें उहनूं खाना है ताकि जिहड़ी आ कॉन्स्टिपेशन वर्गिया प्रॉब्लम सानूं ना हो। तो अज लई जिहड़ा साडा जिहड़ा इंटरव्यू का सैशन सी आपां इत्थे स्टॉप करदे हां, तो डॉक्टर साहब का बहुत ज़्यादा धन्यवाद करते हैं साडे नाल जुड़न लई। आपां फिर जरूर वधिया तो वधिया टॉपिक लैके डॉक्टर साहब नाल जुड़ांगे। थैंक यू वैरी मच डॉक्टर साहब।